ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਲਾਈਵ ਜਦੋਂ ਆਪਾਂ ਨਾਮ ਜਪਦੇ ਹਾਂ ਪਾਠ ਕਰਦੇ ਹਾਂ ਤਾਂ ਆਪਾਂ ਨੂੰ ਕਈ ਵਾਰ ਬੜੀਆਂ ਜ਼ਿਆਦੀਆਂ ਵਾਸੀਆਂ ਆਉਣ ਲੱਗ ਜਾਂਦੀਆਂ ਨੇ ਕਈ ਲੋਕ ਇਸ ਸਭ ਨੂੰ ਕਹਿੰਦੇ ਨੇ ਵੀ ਵਧੀਆ ਹੁੰਦਾ ਅਤੇ ਕਈ ਲੋਕ ਕਹਿੰਦੇ ਨੇ ਵੀ ਇਹ ਚੰਗਾ ਨਹੀਂ ਹੁੰਦਾ ਵੀ ਪਾਠ ਕਰਨ ਸਮੇਂ ਵਾਸੀਆਂ ਦਾ ਆਉਣਾ ਜਦੋਂ ਆਪਾਂ ਨਾਮ ਜਪਦੇ ਹਾਂ ਪਾਠ ਕਰਦੇ ਹਾਂ ਅਤੇ ਚਾਰ ਤਰੀਕੇ ਨੇ ਜਾਂ ਚਾਰ ਕਾਰਨ ਲਾ ਲਓ ਵੀ ਇਹਨਾਂ ਕਰਕੇ ਆਪਾਂ ਨੂੰ ਵਾਸੀਆਂ ਆਉਂਦੀਆਂ ਨੇ ਸਭ ਤੋਂ ਪਹਿਲਾਂ ਕਾਰਨ ਹੈ ਨੈਗਟਿਵਿਟੀ ਜੋ ਉਸ ਸਮੇਂ ਆਪਣੇ ਚਾਰੇ ਪਾਸੇ ਹੁੰਦੀ ਹੈ ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਉਹਨਾਂ ਨੂੰ ਫਿਰ ਥਾਂ ਨਹੀਂ ਮਿਲਦੀ ਅਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਦਾ ਕਾਰਜ ਪੂਰਾ ਨਾ ਹੋਵੇ ਅਤੇ ਆਪਾਂ ਨੂੰ ਫਿਰ ਆਲਸ ਆਉਂਦਾ ਅਤੇ ਮਨ ਨੂੰ ਨੈਗਟਿਵਿਟੀ ਉਹ ਪਿੱਛੇ ਕਰਨ ਲੱਗ ਜਾਂਦਾ ਫਿਰ ਵਾਸੀਆਂ ਆਉਂਦੀਆਂ ਨੇ ਉਸ ਸਮੇਂ ਮਨ ਅਤੇ ਸਰੀਰ ਥੱਕਣ ਲੱਗ ਜਾਂਦਾ ਫਿਰ ਦੂਜੀ ਗੱਲ ਆਉਂਦੀ ਹੈ ਜਦੋਂ ਆਪਾਂ ਪਾਠ ਕਰਦੇ ਹਾਂ ਨਾਮ ਜਪਦੇ ਹਾਂ ਤਾਂ ਫਿਰ ਅੰਦਰ ਜੋ ਵਿਕਾਰ ਹੁੰਦੇ ਨੇ ਜੋ ਮੈਲ ਹੁੰਦੀ ਹੈ ਉਹ ਧੁਲਣ ਲੱਗ ਜਾਂਦੀ ਹੈ ਅਤੇ ਉਹ ਬਾਹਰ ਆਉਣ ਲੱਗ ਜਾਂਦੀ ਹੈ ਕਿਉਂਕਿ ਜਦੋਂ ਅੰਦਰ ਵਾਹਿਗੁਰੂ ਦਾ ਨਾਮ ਆ ਗਿਆ ਫਿਰ ਹੋਰ ਕਿਸੇ ਚੀਜ਼ ਲਈ ਅੰਦਰ ਥਾਂ ਨਹੀਂ ਰਹਿੰਦੀ ਫਿਰ ਗੱਲ ਆਉਂਦੀ ਹੈ ਆਪਾਂ ਪਹਿਲਾਂ ਕੁਝ ਸਮਾਂ ਹੀ ਨਾਮ ਜਪਦੇ ਹਾਂ ਫਿਰ ਕੀ ਹੁੰਦਾ ਹੈ ਵੀ ਇੱਕੋ ਦਮ ਆਪਾਂ ਸਮਾਂ ਵਧਾ ਦਿੰਦੇ ਹਾਂ ਉਦੋਂ ਸਾਡੇ ਅੰਦਰ ਫਿਰ ਉਹ ਗੁਰਬਾਣੀ ਵਾਸ ਕਰਨ ਲੱਗ ਜਾਂਦੀ ਹੈ ਆਪਾਂ ਨੂੰ ਕੀ ਚਾਹੀਦਾ ਹੈ ਕਿ ਇੱਕੋ ਦਮ ਜਦੋਂ ਆਪਾਂ ਜ਼ਿਆਦਾ ਨਾਮ ਵਧਾ ਦਿੰਦੇ ਹਾਂ ਸਰੀਰ ਨੂੰ ਓਨੀ ਆਦਤ ਨਹੀਂ ਹੁੰਦੀ ਅਤੇ ਕੀ ਹੁੰਦਾ ਫਿਰ ਸਰੀਰ ਥੱਕਿਆ ਲੱਗਣ ਲੱਗ ਜਾਂਦਾ ਜਿਸ ਕਾਰਨ ਵਾਸੀਆਂ ਆਉਂਦੀਆਂ ਨੇ ਇਸ ਲਈ ਹੌਲੀ ਹੌਲੀ ਆਪਾਂ ਨੂੰ ਆਪਣਾ ਨਾਮ ਜਪਣ ਦਾ ਜੋ ਸਮਾਂ ਉਹ ਵਧਾਉਣਾ ਚਾਹੀਦਾ ਇਹਦੇ ਨਾਲ ਕਿ ਜਦੋਂ ਇੱਕੋ ਦਮ ਬੈਠ ਜਾਂਦੇ ਹਾਂ ਨਾ ਵੀ ਹਾਂ ਅੱਜ ਤਾਂ ਇੰਨਾ ਟਾਈਮ ਕਰਨਾ ਉਹ ਕੀ ਮਾਨਸਿਕ ਅਤੇ ਸਰੀਰਕ ਤੌਰ 'ਤੇ ਆਪਾਂ 'ਤੇ ਅਸਰ ਕਰਦਾ ਫਿਰ ਨੀਂਦ ਆਉਣ ਲੱਗ ਜਾਂਦੀ ਹੈ ਜਦੋਂ ਆਪਾਂ ਜ਼ਿਆਦਾ ਕੰਮ ਜਾਂ ਕੋਈ ਸਰੀਰਕ ਕਿਰਿਆ ਕਰਦੇ ਹਾਂ ਤਾਂ ਥਕਾਵਟ ਕਾਰਨ ਆਪਣਾ ਮਨ ਇਕਾਗਰ ਨਹੀਂ ਹੁੰਦਾ ਆਪਾਂ ਉਸ ਸਮੇਂ ਕੁਝ ਹੋਰ ਸੋਚ ਰਹੇ ਹੁੰਦੇ ਹਾਂ ਅਤੇ ਮਨ ਕਿਤੇ ਹੋਰ ਹੀ ਸੈਰਾਂ 'ਤੇ ਨਿਕਲਿਆ ਹੁੰਦਾ ਇਸ ਸਭ ਤੋਂ ਬਚਣ ਲਈ ਮਨ ਨੂੰ ਇਕਾਗਰ ਕਰਨ ਲਈ ਵਾਹਿਗੁਰੂ ਦਾ ਨਾਮ ਇਕਾਗਰ ਹੋ ਕੇ ਜਪਣ ਲਈ ਆਪਾਂ ਨੂੰ ਕੀ ਚਾਹੀਦਾ ਹੈ ਕਿ ਆਪਣੇ ਮਾਨਸਿਕ ਅਤੇ ਸਰੀਰਕ ਜੋ ਥਕਾਵਟ ਦੂਰ ਕਰਕੇ ਫਿਰ ਨਾਮ ਜਪਣ ਬੈਠੀਏ ਇਹਦੇ ਨਾਲ ਕੀ ਹੋਏਗਾ ਕਿ ਜੋ ਮਾੜੇ ਖਿਆਲ ਅਤੇ ਵਿਚਾਰ ਨੇ ਉਹ ਨਹੀਂ ਆਉਣਗੇ ਇਸ ਲਈ ਜਦੋਂ ਵੀ ਵਾਸੀਆਂ ਆਉਂਦੀਆਂ ਨੇ ਇਹ ਸਮਝੋ ਵੀ ਵਾਹਿਗੁਰੂ ਆਪਾਂ ਨੂੰ ਆਪਣੇ ਲੜ ਲਾਉਂਦੇ ਨੇ ਆਪਣੇ ਵਿਕਾਰ ਆਪਣੀ ਮੈਲ ਧੁਲ ਰਹੀ ਹੈ ਅਤੇ ਆਪਾਂ ਹੁਣ ਵਾਹਿਗੁਰੂ ਦੇ ਲੜ ਲੱਗ ਰਹੇ ਹਾਂ